हाँ जी बेटा हैप्पी दिवाली। वाओ तुसी किन्ना एंजॉय कर रहे दिवाली नू? Well, I got to these lights. हाँ so how you gonna celebrate Diwali today? I'm tomorrow good night but Diwali. Are you gonna do some? Are you gonna go? Where are you gonna go? I'm gonna do Diwali. Everyone can see my Diwali. Wow. So what did you do today? I'm gonna just my mom snips. Wow. She snips everything. Oh. She even snips. Say happy Diwali again. Happy Diwali. Say it again. Happy Diwali. Wow. Thank you. बंदी छोड़ दिवस से असं पहुंचे हाँ अंटेरियो खालसा दरबार डिक्सी रोड गुरु घर से तुहाडी गलबात करवाने संगत के नाल। भाजी वाहिगुरू जी का खालसा वाहिगुरू जी की फतेह जी। दिवाली दी लख लख वधाइयां जी। भाजी एक गल दसो, असं दिवाली तुसीं इंडिया दे विच भी मनाई होगी, बंदी छोड़ दिवस भी इंडिया मनाया होगा, इत्थे ते उत्थे दे विच की फर्क है, तुहानूं की डिफरेंस लग्या? इत्थे वैसे तो सेम ही है ना, जे आपां जो त्यौहार नूं मनाउणा तां मतलब वी आपां नूं लगदा वी कोई फर्क लग्या फर्क मतलब है इंडिया थोड़ा जहाँ जिदा छुट्टी होंगी बंदे वेलिया हों बंदा है ना बाजारा च रश वगैरह होंगे इतने जनता थोड़ी जी बिजी है ना ता करके भी आए हैं भी कोई फीलिंग का फर्क फीलिंग मैं हो गए सत्त साल आए हो गए है ना उदा कोई फीलिंग का फर्क नहीं जिदा उ मनाने त्यौहार वीड्डी हाइप से मना हाँ उत्थे हाइप से इतने थोड़ा जा इतने बस थोड़ा जहा लोग बस गुरुद्वारा साहब मत्था टेक के बस अपनी फैमिली ज्यादा इंडिया होंगी है जी जिहड़े इत्थे स्टूडेंट रहिंदे ने ओह थोड़ा जिहा मिस करदे आ फैमिली नूं फेस्टिवल ते बाकी इत्थे छुट्टी भी नहीं होंदी जी कैदां दी थोड़ा जहा मिस करते हैं पर जिन्हों फैमिलिया इतने है जी वो तो वधिया सैलीब्रेट करते उन्होंने कोई ज़्यादा फर्क नहीं लगता। बिल्कुल भाजी तुसीं कैसे फील कर रहे हो हमने आए हैं नवे नवे कोई फर्क दिवाली का उत्थे दी देखे की फर्क हो गया दिवाली उतों की हाले तो देखनी है देखे तो पता लगना ही जे तुसीं इह देखिया होगा तो उत्थे दिवाली की मॉर्निंग किदां दी हुंदी है जिदा शाम नूं दिवाली हुंदी है सवेर नूं साडीआं जिहड़ीआं तैयारियां हुंदीआं उह किदां दीआं हुंदीआं ਇੱਥੇ ਤੋਂ ਉੱਥੇ 'ਚ ਕੀ ਫਰਕ? ਹਾਂਜੀ ਇੱਥੋਂ ਦਾ ਟੋਟਲੀ ਡਿਫਰੈਂਟ ਹੈ ਜੀ ਉੱਥੇ ਰਾਈਟ ਆਪਣੇ ਤਾਂ ਸਫਾਈਆਂ ਸਟਾਰਟ ਹੋ ਜਾਂਦੀਆਂ ਪਹਿਲਾਂ ਤੋਂ ਸਾਰੇ ਗੈਟ ਟੂਗੈਦਰ ਕਰਨਾ ਸਟਾਰਟ ਕਰ ਦਿੰਦੇ ਆਲਰੇਡੀ ਇੱਕ ਮਾਹੌਲ ਹੁੰਦਾ ਮਾਹੌਲ ਹੁੰਦਾ ਹਾਂਜੀ ਕੁਛ ਨਹੀਂ ਮਿਲਿਆ ਕਿੱਥੇ ਮਿਲਿਆ ਡਿਫਰੈਂਟ ਉੱਥੋਂ ਨਾਲੋਂ ਘੱਟ ਹੈ ਜੀ ਉੱਥੇ ਜ਼ਿਆਦਾ ਸੀਗਾ ਅੱਛਾ ਬਾਕੀ ਉੱਥੇ ਵੱਡੇ ਹੋਏ ਸੀਗੇ ਸਾਰਾ ਸਰਕਲ ਸੀਗਾ ਉੱਥੇ ਇੱਥੇ ਨਹੀਂ ਹੈਗਾ ਹਾਂਜੀ ਆ ਜਾਓ ਅੱਛਾ ਹਾਂਜੀ ਇਹੋ ਜਿਹਾ ਕੁਛ ਨਹੀਂ ਹਾਂਜੀ ਕਿਹੜੇ ਡਿਸਟ੍ਰਿਕਟ ਤੋਂ ਅੱਛਾ असी गलबात कराने जी तुहाडी इत्थे बंदी छोड़ दिवस अंटेरियो खालसा दरबार के मना रहे हैं बड़ी धूमधाम ना असी सारे भाजी तुहानू लख लख तुहानू भी जी सारे नू भाजी जो असी त्यौहार इत्थे मनाने हाँ जी जो बैक होम मनाने हाँ जी कोई फर्क लग गया एटलीस्ट अंटेरियो तां मैनू लगा जी मैनू नहीं लगा ते इत्थे किन्ने साल हो गए तुहानू इत्थे आए मेरे ते चौथा साल चल रहा है तुहानू सेम लगता जिहो जी उत्थे हाइप हुंदी इक घरां दे विच माहौल हुंदा ਬਾਹਰ ਬਾਜ਼ਾਰਾਂ ਦੇ ਵਿੱਚ ਮਾਹੌਲ ਹੁੰਦਾ ਤੁਹਾਨੂੰ ਇੱਦਾਂ ਦਾ ਕੁਛ ਇੱਥੇ ਲੱਭਿਆ ਜਾਂ ਨਹੀਂ ਲੱਭਿਆ ਪੰਜਾਬੀ ਕਮਿਊਨਿਟੀ ਦੀ ਗੱਲ ਕਰਾਂ ਤਾਂ ਪੰਜਾਬੀ ਫੈਸਟੀਵਲ ਦੀ ਗੱਲ ਕਰਾਂ ਤਾਂ ਮੈਨੂੰ ਨਹੀਂ ਲੱਗਾ ਉੱਦਾਂ ਹੀ ਮਿਲਣਸਾਰ ਹੈਗਾ ਸਭ ਕੁਝ ਉੱਦਾਂ ਹੀ ਮਿਲਦੇ ਮੈਨੂੰ ਲੱਗਦਾ ਇੱਥੇ ਜ਼ਿਆਦਾ ਵਧੀਆ ਮਿਲਦੇ ਹੈ ਲੋਕ ਪੰਜਾਬੀ ਕਮਿਊਨਿਟੀ ਇੱਕ ਦੂਜੇ ਨੂੰ ਇੱਥੇ ਜ਼ਿਆਦਾ ਪੁਸ਼ ਕਰਦੀ ਹੈ ਇੱਕ ਦੂਜੇ ਨਾਲ ਜ਼ਿਆਦਾ ਮਿਲ ਬਰਥ ਹੈਗਾ ਇੱਥੇ ਕੰਪੇਅਰ ਟੂ ਇੰਡੀਆ ਅਤੇ ਇੱਥੇ ਮਤਲਬ ਕਿਹੜੇ ਡਿਸਟ੍ਰਿਕਟ ਕਿਹੜੇ ਏਰੀਏ ਤੋਂ ਤੁਸੀਂ ਇੰਡੀਆ ਤੋਂ ਮੈਂ ਇੰਡੀਆ ਚੰਡੀਗੜ੍ਹ ਤੋਂ ਕੋਈ ਚੰਡੀਗੜ੍ਹ ਵਾਸੀਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਦਿਵਾਲੀ ਜਾਂ ਦਿਵਾਲੀ ਹੈ ਜੀ ਮਿਸ ਕਰ ਕਦੇ ਮਿਸ ਕਰੀਦਾ ਖਾਣ ਪੀਣ 'ਚ ਮਿਸ ਕਰੀਦਾ ਅੱਛਾ ਜੀ ਕਿ ਬਾਕੀ ਤਾਂ ਨਹੀਂ ਸੈਕਟਰ ਦੇ ਵਿੱਚ ਜ਼ਿਆਦਾ ਖਾਣ ਪੀਣ ਜਾਂਦੇ ਹੁੰਦੇ ਸੀ ਮੈਂ ਅਸੀਂ ਜਾਂਦੇ ਸੀ ਸੈਕਟਰ 8 'ਚ ਅਤੇ 17 ਸੈਕਟਰ ਸੈਕਟਰ 8 ਅਤੇ 17 ਵਾਲਿਆਂ ਨੂੰ ਕੋਈ ਖਾਸ ਮੈਸੇਜ ਹੁਣ ਇੱਥੇ ਇੱਦਾਂ ਤਾਂ ਨਹੀਂ ਕਹਿ ਸਕਦੇ ਪਰ ਹਾਂਜੀ ਹੈਪੀ ਦਿਵਾਲੀ ਆ ਅਤੇ ਮਿਲਾਂਗੇ ਬੜੀ ਜਲਦੀ ਮਿਲਾਂਗੇ ਠੀਕ ਹੈ ਧੰਨਵਾਦ ਤੁਹਾਡਾ ਬਹੁਤ ਬਹੁਤ ਜੀ ਬਹੁਤ ਬਹੁਤ ਮਿਹਰਬਾਨੀ ਓਕੇ ਭਾਜੀ ਤੁਹਾਨੂੰ ਜੀ ਹੈਪੀ ਬੰਦੀ ਛੋੜ ਦੇ ਉੱਤੇ ਦਿਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆ ਹਾਂਜੀ ਤੁਹਾਨੂੰ ਹੀ ਹੈਪੀ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ ਬਹੁਤ ਬਹੁਤ ਮੁਬਾਰਕਾਂ ਮੈਸੇਜ ਇਹੀ ਹੈ ਕਿ ਸਾਰੇ ਪਿਆਰ ਨਾਲ ਰਹੋ ਅਤੇ ਇੱਕ ਦੂਜੇ ਨਾਲ ਦੀ ਡਿਵੈਲਪਮੈਂਟ ਵੱਲ ਵਰਕ ਕਰੋ
ਤੁਸੀਂ ਬੈਕ ਹੋਮ ਇੰਡੀਆ ਤੋਂ ਕਿਹੜੇ ਏਰੀਆ ਤੋਂ ਜੀ? ਮੋਹਾਲੀ ਤੋਂ। ਮੋਹਾਲੀ ਤੋਂ। ਮੋਹਾਲੀ ਵਾਸੀਆਂ ਨੂੰ ਕੋਈ ਮੈਸੇਜ ਜੀ? ਮੋਹਾਲੀ ਵਾਲਿਓ, ਵੀ ਆਰ ਮਿਸਿੰਗ them, ਹੈਪੀ ਦੀਵਾਲੀ ਟੂ ਆਲ ਆਫ them। ਇੱਕ ਛੋਟਾ ਜਿਹਾ ਸਵਾਲ ਹੈ ਕਿ ਇੱਥੇ ਦੀ ਦੀਵਾਲੀ ਤੇ ਬੈਕ ਹੋਮ ਦੀ ਦੀਵਾਲੀ 'ਚ ਕੀ ਫਰਕ ਹੈ? ਡੈਫੀਨਿਟਲੀ ਉੱਥੇ ਕਦੇ ਨਾ ਕੁਝ ਟਾਈਮ ਤਾਂ ਤੁਸੀਂ ਸਪੈਂਡ ਕੀਤਾ ਹੋਵੇਗਾ ਇੰਡੀਆ ਦੇ ਵਿੱਚ ਵੀ। ਵੀ ਆਰ ਮਿਸਿੰਗ ਆਰ ਫੈਮਲੀ, ਦੈਟਸ ਆਲ। ਵੀ ਆਰ ਮਿਸਿੰਗ ਫੈਮਲੀਜ਼। ਕਿ ਸੈਲੀਬ੍ਰੇਸ਼ਨ 'ਚ ਤੁਹਾਨੂੰ ਕੀ ਫਰਕ ਲੱਗਿਆ ਕਿ ਜੋ ਉੱਥੇ ਇੱਕ ਮਾਹੌਲ ਹੁੰਦਾ ਤੇ ਇੱਥੇ ਦੇ ਮਾਹੌਲ 'ਚ ਕੀ ਫਰਕ ਹੈ? ਉੱਥੇ ਸਾਡੇ ਆਪਣੇ ਨੇੜੇ ਜੇ ਪਿਆਰੇ ਜਿਹੜੇ ਹੈ ਰਿਸ਼ਤੇਦਾਰ ਦੋਸਤ ਮਿੱਤਰ ਜ਼ਿਆਦਾ ਹੈਗੇ ਆ ਜੀ, ਇੱਥੇ ਅਸੀਂ ਉਹਨਾਂ ਨੂੰ ਮਿਸ ਕਰਦੇ ਹਾਂ ਦੇਰ ਸਾਹਿਬ। ਠੀਕ, ਥੈਂਕ ਯੂ ਸੋ ਮੱਚ ਜੀ, ਤੁਹਾਡਾ ਧੰਨਵਾਦ ਜੀ। ਤੁਹਾਨੂੰ ਜੀ ਹੈਪੀ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਕੋਈ ਕਮਿਊਨਿਟੀ ਨੂੰ ਮੈਸੇਜ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਰਿਆਂ ਨੂੰ, ਮੇਰੇ ਵੀਰ ਭੈਣਾਂ ਨੂੰ ਸਾਰਿਆਂ ਨੂੰ ਹੈਪੀ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਹੋਣ, ਅਤੇ ਸਾਰਿਆਂ ਨੇ ਜ਼ਰੂਰ ਇੱਥੇ ਗੁਰੂ ਘਰ ਆ ਕੇ ਜੀ ਮਨਾਉਣਾ ਜੀ ਬੰਦੀ ਛੋੜ ਦਿਵਸ ਨੂੰ। ਅਤੇ ਜੀ ਨਵੰਬਰ 6 ਨੂੰ ਵੋਟਾਂ ਪੈਣੀਆਂ ਰਿਫੰਡਮ ਖਾਲਸਾ, ਉੱਥੇ ਵੀ ਸਾਰਿਆਂ ਨੇ ਜ਼ਰੂਰ ਆ ਕੇ ਵੋਟਾਂ ਪਾ ਕੇ ਜਾਣੀਆਂ। ਸਾਰੀ ਕਮਿਊਨਿਟੀ ਨੂੰ, ਇੰਡੀਅਨ ਕਮਿਊਨਿਟੀ ਨੂੰ, ਪੰਜਾਬੀ ਕਮਿਊਨਿਟੀ ਨੂੰ, ਸਾਰਿਆਂ ਨੂੰ ਬੰਦੀ ਛੋੜ ਦੀਆਂ ਬਹੁਤ ਬਹੁਤ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ। ਸਾਰਿਆਂ ਲਈ ਦੀਵਾਲੀ ਔਰ ਬੰਦੀ ਛੋੜ ਦਿਵਸ ਹੈ, ਵਧੀਆ ਖੁਸ਼ੀਆਂ ਭਰਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬੰਦੀ ਛੋੜ ਦੀਆਂ ਅਤੇ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਸਾਰੇ ਪਰਿਵਾਰਾਂ 'ਤੇ। ਵਾਹਿਗੁਰੂ ਅਕਾਲ ਪੁਰਖ ਮਿਹਰ ਭਰਿਆ ਆਪਣਾ ਹੱਥ ਰੱਖੇ ਅਤੇ ਸਾਰੀ ਚੜ੍ਹਦੀ ਕਲਾ 'ਚ ਰਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੀ ਇੱਕ ਛੋਟਾ ਜਿਹਾ ਸਵਾਲ ਹੈ ਬੇਟਾ, ਤੁਸੀਂ ਕਦੇ ਇੰਡੀਆ ਦੇ ਵਿੱਚ ਬੰਦੀ ਛੋੜ ਦਿਵਸ ਜਾਂ ਦੀਵਾਲੀ ਕਦੇ ਇੰਡੀਆ ਦੇ ਵਿੱਚ ਮਨਾਈ ਹੈ ਕਿ ਨਹੀਂ? ਨਹੀਂ ਜੀ। ਤੁਸੀਂ? ਹਾਂਜੀ, ਅਸੀਂ ਮਨਾਈ ਹੈ। ਇੱਥੇ ਦੀ ਅਤੇ ਉੱਥੇ ਦੀ ਜਿਹੜੀ ਤਿਉਹਾਰ ਦੀ ਜਿਹੜੀ ਸੈਲੀਬ੍ਰੇਸ਼ਨ 'ਚ ਕੀ ਫਰਕ ਲੱਗਿਆ? ਫਰਕ ਇੱਦਾਂ ਲੱਗਿਆ, ਮਤਲਬ ਉੱਥੇ ਜ਼ਿਆਦਾ ਅਸੀਂ ਵੀਕ ਪਹਿਲਾਂ ਪਟਾਕੇ ਪੀਣੇ ਸ਼ੁਰੂ ਕਰ ਦੇਈਦੇ ਆ ਅਤੇ ਦੁਕਾਨਾਂ ਸਜ ਜਾਂਦੀਆਂ। ਇੱਥੇ ਮਤਲਬ ਇੱਥੇ ਮਾਹੌਲ ਦਾ ਫਰਕ ਪੈਂਦਾ ਆ। ਇੱਥੇ ਅਸੀਂ ਉਹ ਡੇ ਮਨਾਉਂਦੇ ਹਾਂ, ਇੰਨਾ ਫਰਕ ਹੈਗਾ। ਬਾਕੀ ਇੱਥੇ ਇੱਥੇ ਜਦੋਂ ਗੁਰੂ ਘਰਾਂ 'ਚ ਜਾਂ ਮੰਦਰਾਂ 'ਚ ਮਨਾਈ ਜਾਂਦੀ ਹੈ ਦੀਵਾਲੀ, ਅਤੇ ਇੰਡੀਆ ਵਿੱਚ ਘਰਾਂ 'ਚ ਹੀ ਮਨਾਉਂਦੇ ਆਪਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਥੈਂਕ ਯੂ ਜੀ। ਹਾਂਜੀ, ਸਾਡੇ ਭਾਅ ਜੀ ਪਹੁੰਚੇ ਨੇ ਜੀ ਗੁਰੂ ਘਰ, ਅਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹੈਪੀ ਬੰਦੀ ਛੋੜ ਦਿਵਸ ਅਤੇ ਹੈਪੀ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ। ਅੱਛਾ ਜੀ, ਦੱਸੋ ਇੱਥੇ ਦੀ ਦੀਵਾਲੀ ਜਿਹੜੀ ਅਤੇ ਇੰਡੀਆ ਦੀ ਦੀਵਾਲੀ 'ਚ ਕੀ ਫਰਕ? ਠੀਕ ਆ, ਵਧੀਆ, ਬਹੁਤ ਵਧੀਆ। ਫਰਕ ਕੀ ਹੈ? ਫਰਕ ਤਾਂ ਸਾਨੂੰ ਤਾਂ ਕੋਈ ਨਹੀਂ ਜਾਪਿਆ। ਵਧੀਆ, ਜਿਸ ਤਰ੍ਹਾਂ ਇੱਥੇ ਪੰਜਾਬੀ ਮਨਾਉਣ ਡੇ ਆ ਅਤੇ ਉਸ ਤਰ੍ਹਾਂ ਹੀ ਪੰਜਾਬੀ ਉੱਧਰ ਮਨਾਉਣ ਡੇ, ਵਧੀਆ ਮਨਾਉਣ ਡੇ, ਨਾ ਕੋਈ ਫਰਕ। ਇੱਕ ਮਾਹੌਲ ਹੁੰਦਾ ਜੀ, ਹਫ਼ਤਾ ਪਹਿਲਾਂ ਹੀ ਪਟਾਕੇ ਵੱਜਣੇ ਸ਼ੁਰੂ ਹੋ ਜਾਂਦੇ ਨੇ। ਉਹ ਪਟਾਕੇ ਚੱਲਦੇ ਠੀਕ ਜੀ, ਉੱਥੇ ਪਟਾਕੇ ਚਲਾਉਂਦੇ ਬਹੁਤ ਲੋਕ, ਅਤੇ ਬਾਕੀ ਠੀਕ ਆ। ਇੱਥੇ ਚਲੋ ਆਪੋ ਆਪਣੇ ਲੋਕ ਘਰਾਂ 'ਚ ਚਲਾਉਂਦੇ, ਉੱਥੇ ਬਾਹਰ ਇੱਕ ਦੂਜੇ 'ਤੇ ਜਾ ਕੇ ਚਲਾਉਂਦੇ ਆ। ਹਾਂਜੀ, ਮਾਹੌਲ ਦਾ ਫਰਕ ਹੈਗਾ ਜੀ, ਕੁਛ ਨਾ ਕੁਛ ਤਾਂ ਮਿਸ ਕਰਦੇ ਹੋਵੋਗੇ। ਨਹੀਂ ਠੀਕ ਹੈ, ਇੱਥੇ ਵੀ, ਉੱਥੇ ਵੀ, ਇੰਡੀਆ 'ਚ ਵੀ ਠੀਕ ਹੈ। ਕਿੰਨੇ ਸਾਲ ਕਿੰਨੇ ਹੋ ਗਏ ਸਾਨੂੰ? ਅਜੇ 8 ਮਹੀਨੇ 9 ਹੋਏ ਆ ਹੁਣ ਇੱਥੇ। ਬੇਟੇ ਕੋਲ ਆਏ, ਪਹਿਲੀ ਦੀਵਾਲੀ ਹੈ? ਹਾਂ, ਪਹਿਲੀ ਦੀਵਾਲੀ ਹੈ, ਬੇਟੇ ਕੋਲ ਆਏ ਹਾਂ। ਬੇਟੇ ਦਾ ਆਏ ਨੂੰ ਹੋ ਗਏ 5 ਸਾਲ। ਅੱਛਾ ਜੀ, ਅੱਛਾ ਜੀ, ਬਹੁਤ। ਕਿਹੜੇ ਏਰੀਏ, ਕਿਹੜੇ ਤੋਂ ਬੈਕ ਹੋ? ਅੰਮ੍ਰਿਤਸਰ। ਕੋਈ ਅੰਮ੍ਰਿਤਸਰ ਵਾਸੀਆਂ ਨੂੰ ਅੱਜ ਦੀਵਾਲੀ ਦੇ ਮੌਕੇ 'ਤੇ, ਬੰਦੀ ਛੋੜ ਦਿਵਸ ਦੇ ਮੌਕੇ 'ਤੇ ਕੋਈ ਖਾਸ ਸੁਨੇਹਾ ਤੁਹਾਡਾ? ਹਾਂਜੀ, ਠੀਕ ਠਾਕ ਹੈ, ਵਧੀਆ, ਠੀਕ ਹੈ, ਵਧੀਆ ਜੀ। ਅੱਛਾ ਜੀ, ਠੀਕ ਹੈ। ਚਲੋ, ਚੜ੍ਹਦੀ ਕਲਾ 'ਚ ਰਹੋ ਜੀ। ਅੰਮ੍ਰਿਤਸਰ ਵਧੀਆ, ਚੜ੍ਹਦੀ ਕਲਾ ਜੀ। ਬਿਲਕੁਲ, ਓਕੇ ਜੀ, ਧੰਨਵਾਦ ਜੀ। ਭਾਅ ਜੀ, ਤੁਹਾਨੂੰ ਹੈਪੀ ਬੰਦੀ ਛੋੜ ਦਿਵਸ ਅਤੇ ਹੈਪੀ ਦੀਵਾਲੀ। ਸਾਰਿਆਂ ਨੂੰ ਹੈਪੀ ਦੀਵਾਲੀ ਤੇ। ਭਾਅ ਜੀ, ਕਿਹੜਾ ਏਰੀਆ ਪਿੱਛੇ ਤੁਹਾਡਾ? ਆਪਣਾ ਹੀ ਸੰਗਰੂਰ ਜੀ। ਸੰਗਰੂਰ ਵਾਸੀਆਂ ਨੂੰ ਕੋਈ ਖਾਸ ਸੁਨੇਹਾ ਤੁਹਾਡਾ ਤਾਂ ਹੈਪੀ ਦੀਵਾਲੀ ਦੇ ਮੌਕੇ 'ਤੇ? ਬਸ ਇਹ ਜੀ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲੇ ਅਤੇ ਤੰਦਰੁਸਤੀ ਬਖਸ਼ੇ ਜੀ। ਅੱਛਾ, ਇੱਕ ਗੱਲ ਦੱਸੋ, ਤੁਸੀਂ ਵੀ ਸੰਗਰੂਰ ਤੋਂ ਜੀ? ਹਾਂਜੀ। ਅੱਛਾ, ਇੱਕ ਗੱਲ ਦੱਸੋ, ਸੰਗਰੂਰ ਦੀ ਦੀਵਾਲੀ ਅਤੇ ਕੈਨੇਡਾ ਦੀ ਦੀਵਾਲੀ 'ਚ ਫਰਕ ਕੀ ਹੈ? ਵੈਸੇ ਉੱਥੇ ਜੇ ਆਪਾਂ ਦੇਖਿਆ ਜਾਈਏ ਸੰਗਰੂਰ ਦੇ ਵਿੱਚ ਆਪਣੇ ਉੱਥੇ ਬਹੁਤ ਖੂਬ ਵੱਧ ਚੜ੍ਹ ਕੇ ਮਨਾਉਂਦੇ ਨੇ ਇੱਥੇ। ਹਾਂਜੀ, ਮਾਹੌਲ ਦਾ ਬਹੁਤ ਫਰਕ ਪੈਂਦਾ ਜੀ ਇੱਥੇ, ਫਿਰ ਤੁਹਾਨੂੰ ਪਤਾ ਪੋਲਿਊਸ਼ਨ ਦਾ ਵੀ ਸਭ ਕੁਛ ਦੇਖਣਾ ਪੈਂਦਾ ਵਾ। ਹਾਂਜੀ ਹਾਂਜੀ ਹਾਂਜੀ, ਪਰ ਫਿਰ ਵੀ ਆਪਣੇ ਉੱਧਰ ਦੀ ਰੌਣਕ ਅਲੱਗ ਹੀ ਹੁੰਦੀ ਹੈ ਜੀ। ਹਾਂਜੀ ਹਾਂਜੀ, ਸੰਗਰੂਰ ਵਾਸੀਆਂ ਨੂੰ ਕੋਈ ਸੁਨੇਹਾ ਤੁਹਾਡਾ ਖਾਸ ਜੀ? ਸੁਨੇਹਾ ਬਸ ਇਹੀ ਹੈ ਜੀ, ਸਾਰੇ ਜਣੇ ਮਿਲ ਜੁਲ ਕੇ ਰਹਿਣ ਅਤੇ ਨਸ਼ਿਆਂ ਤੋਂ ਮੁਕਤ ਰਹੋ ਜੀ, ਬਸ ਆਪਣੇ ਪਰਿਵਾਰ ਨਾਲ ਚੜ੍ਹਦੀ ਕਲਾ 'ਚ ਰਹੇ। ਤੁਸੀਂ ਕੁਛ ਕਹਿਣਾ ਚਾਹੁੰਦੇ ਜੀ? ਕਿੰਨਾ ਟਾਈਮ ਕਿੰਨਾ ਹੋ ਗਿਆ ਇੱਥੇ ਆਇਆਂ ਨੂੰ? ਸਾਨੂੰ ਵੀਰੇ 3 ਸਾਲ ਹੀ ਹੋਇਆ। 3 ਸਾਲ? ਹਾਂਜੀ ਹਾਂਜੀ। ਤੁਸੀਂ ਦੀਵਾਲੀ 'ਤੇ ਤਾਂ ਬਹੁਤ ਜ਼ਿਆਦਾ ਫਰਕ ਲੱਗਦਾ ਹੋਣਾ ਮੈਨੂੰ ਤਾਂ। ਮੈਂ ਹਾਂਜੀ ਹਾਂਜੀ, ਦੀਵਾਲੀ 'ਚ ਉੱਥੇ ਮੇਰਾ ਜੀ ਕਰਦਾ ਜੀ ਚੱਲ ਜਾਂ ਉੱਥੇ? ਨਹੀਂ, ਦਿਲ ਤਾਂ ਵੀਰੇ ਕਰਦਾ, ਕੀ ਕਰੀ, ਪਿੱਛਾ ਜਾਣ ਨੂੰ ਦਿਲ ਹੀ ਕਰਦਾ ਰਹਿੰਦਾ। ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਇੰਜੋਏ ਕਰੋ। ਥੈਂਕ ਯੂ। ਤੁਹਾਨੂੰ ਹੈਪੀ ਬੰਦੀ ਛੋੜ ਦਿਵਸ ਅਤੇ ਹੈਪੀ ਦੀਵਾਲੀ ਜੀ। ਹੈਪੀ ਦੀਵਾਲੀ। ਹੈਪੀ ਕਿਵੇਂ ਲੱਗ ਰਹੀ ਦੀਵਾਲੀ ਤੁਹਾਨੂੰ ਇੱਥੇ? ਬਹੁਤ ਵਧੀਆ, ਬਹੁਤ ਰੌਣਕ ਹੈ। ਕਿੰਨੇ ਸਾਲ ਹੋ ਗਏ ਤੁਹਾਨੂੰ? ਸਾਨੂੰ ਅਜੇ 1 ਸਾਲ ਹੀ ਹੋਇਆ। ਓਕੇ, ਇਹ ਦੱਸੋ ਕਿ ਜਿਹੜੀਆਂ ਪਿਛਲੀਆਂ ਦੀਵਾਲੀਆਂ ਇੰਡੀਆ ਦੇ ਵਿੱਚ ਮਨਾਈਆਂ ਅਤੇ ਇੱਥੇ ਦੀ ਦੀਵਾਲੀ ਦੇ ਵਿੱਚ ਕੀ ਫਰਕ ਹੈ? ਉੱਥੇ
ਉੱਥੇ ਤਾਂ ਬਸ ਵਿਹਲੇ ਹੁੰਦੇ ਸੀ, ਇੱਥੇ ਟਾਈਮ ਕੱਢਣਾ ਪੈਂਦਾ। ਮਾਹੌਲ ਤਾਂ ਸੇਮ ਹੀ ਆ। ਮਾਹੌਲ ਤਾਂ ਬਹੁਤ ਵਧੀਆ ਹੈ ਜੀ, ਬਹੁਤ ਆਪਣੇ ਪੰਜਾਬੀ ਹੈ, ਬਹੁਤ ਰੌਣਕ ਹੈ। ਪਰ ਉੱਥੇ ਤਾਂ ਹਫ਼ਤਾ ਪਹਿਲਾਂ ਪਟਾਕੇ ਸ਼ੁਰੂ ਹੋ ਜਾਂਦੇ ਨੇ, ਇੱਥੇ ਤਾਂ ਇੱਦਾਂ ਦਾ ਕੁਛ ਨਹੀਂ ਲੱਭਿਆ। ਨਹੀਂ ਨਹੀਂ, ਬਹੁਤ ਚਲਾਉਂਦੇ ਹੈਗੇ ਆ, ਪਰ ਪਰਮਿਟ ਲੈਣਾ ਪੈਂਦਾ। ਕਿਹੜੇ ਏਰੀਏ ਵਿੱਚ ਤੁਸੀਂ, ਕਿਹੜੇ ਬੈਕ ਹੋਮ ਕਿਹੜੇ ਏਰੀਏ ਤੋਂ ਆ? ਅਸੀਂ ਅੰਮ੍ਰਿਤਸਰ ਤੋਂ। ਕੋਈ ਖਾਸ ਨਿਆ ਅੰਮ੍ਰਿਤਸਰ ਵਾਸੀਆਂ ਦਾ ਜੀ? ਨਹੀਂ, ਅੰਮ੍ਰਿਤਸਰ ਮੀਰਾਕੋਟ। ਨਹੀਂ ਨਹੀਂ, ਮੈਂ ਕਹਿੰਦਾ ਕਿ ਅੰਮ੍ਰਿਤਸਰ ਵਾਸੀਆਂ ਲਈ ਕੋਈ ਖਾਸ ਸੁਨੇਹਾ ਤੁਹਾਡਾ? ਹਾਂਜੀ, ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇੱਥੇ ਜਿਵੇਂ ਇੱਥੇ ਵੀ ਉਹੀ ਮਾਹੌਲ ਆ, ਅਤੇ ਕਈ ਲੋਕ ਸੋਚਦੇ ਆ ਕਿ ਬਾਹਰ ਆਉਣਾ ਬਹੁਤ ਔਖਾ ਆ ਕੁੜੀਆਂ ਲਈ, ਸੋ ਜੋ ਰਿਸ਼ਤੇਦਾਰ ਬੋਲਦੇ ਆ ਉਹ ਉਹਨਾਂ 'ਤੇ ਧਿਆਨ ਨਹੀਂ ਦੇਣਾ ਚਾਹੀਦਾ। ਕੋਈ ਖਾਸ ਦੋਸਤ ਜੋ ਸਹੇਲੀਆਂ ਨੇ ਪਿੱਛੇ ਰਹਿ ਗਈਆਂ, ਉਹਨਾਂ ਲਈ ਕੋਈ ਖਾਸ ਮੈਸੇਜ ਸੁਣਨਗੇ ਤਾਂ ਉਹਨਾਂ ਨੂੰ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ ਅਸੀਂ। ਹਾਂਜੀ, ਮੈਂ ਉਹਨਾਂ ਨੂੰ ਬਹੁਤ ਮਿਸ ਕਰ ਰਹੀ ਹਾਂ। ਓਕੇ, ਤੁਹਾਡੇ ਵੱਲੋਂ ਜੀ? ਓਕੇ ਜੀ, ਥੈਂਕ ਯੂ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੈਪੀ ਬੰਦੀ ਛੋੜ ਦੇ ਅਤੇ ਹੈਪੀ ਦੀਵਾਲੀ ਜੀ, ਸਾਰੀ ਸੰਗਤ ਨੂੰ ਅਤੇ ਤੁਹਾਨੂੰ ਸਾਰੇ ਪਰਿਵਾਰ ਨੂੰ ਬੰਦੀ ਛੋੜ ਦੀਆਂ ਲੱਖ ਲੱਖ ਵਧਾਈਆਂ। ਅੱਛਾ, ਇਹ ਦੱਸੋ ਕਿ ਤੁਹਾਨੂੰ ਇੱਥੇ ਦੀ ਦੀਵਾਲੀ ਅਤੇ ਇੰਡੀਆ ਦੀ ਦੀਵਾਲੀ 'ਚ ਕੀ ਫਰਕ ਨਜ਼ਰ ਆਇਆ? ਵੇਖੋ, ਕੰਪੈਰੀਜ਼ਨ ਤਾਂ ਆਪਾਂ ਨਹੀਂ ਕਰ ਸਕਦੇ, ਬਟ ਯੈਸ, ਇੱਥੇ ਜਦੋਂ ਆਪਾਂ ਇੱਥੋਂ ਦੀ ਸੰਗਤ ਨੂੰ ਗੁਰਦੁਆਰਾ ਸਾਹਿਬ ਨਮਸਤਕ ਹੁੰਦੇ ਦੇਖਦੇ ਹਾਂ, ਅਤੇ ਜਦੋਂ ਆਪਾਂ ਇੰਡੀਆ ਵਾਲੀ ਸੰਗਤ ਨੂੰ ਸ਼ਰਧਾ ਦਾ ਤੁਹਾਨੂੰ ਡਿਫਰੈਂਸ ਮਿਲੇਗਾ। ਇੱਥੇ ਜਦੋਂ ਅਸੀਂ ਘਰਾਂ ਤੋਂ ਦੂਰ ਆ ਜਾਂਦੇ ਹਾਂ ਤਾਂ ਸਾਨੂੰ ਉਹਨਾਂ ਪ੍ਰਤੀ ਜ਼ਿਆਦਾ ਅਟੈਚਮੈਂਟ ਦਿਖਾਈ ਦਿੰਦੀ ਹੈ, ਅਤੇ ਆਪਾਂ ਹਾਰਡਲੀ ਮਤਲਬ ਜ਼ਿਆਦਾ ਗੁਰਦੁਆਰਾ ਸਾਹਿਬ ਆ ਕੇ ਅਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹਾਂ। ਦੈਟਸ ਦਾ ਮੇਜਰ ਡਿਫਰੈਂਸ ਆਈ ਨੋ। ਤੁਸੀਂ ਕੀ ਕਹਿਣਾ ਚਾਹੁੰਦੇ? ਪੈਂਦੀ ਮੈਨੂੰ ਵੀ ਇੱਥੇ ਜ਼ਿਆਦਾ ਵਧੀਆ ਲੱਗਦਾ ਕਿ ਇਸ ਤਰ੍ਹਾਂ ਸਾਰੀ ਸੰਗਤ ਆਉਂਦੀ ਹੈ, ਪਰਿਵਾਰ ਸਮੇਤ ਆਪਾਂ ਸਾਰੇ ਆਉਂਦੇ ਹਾਂ, ਬਹੁਤ ਵਧੀਆ ਲੱਗਦਾ। ਜਿਸ ਤਰ੍ਹਾਂ ਸਾਰੇ ਤਿਉਹਾਰਾਂ ਨੂੰ ਸਾਰੇ ਦਿਨਾਂ ਨੂੰ ਬੜੇ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ। ਕੋਈ ਜਿੱਦਾਂ ਉੱਥੇ ਇੰਡੀਆ ਦੇ ਵਿੱਚ ਦੀਵਾਲੀ ਦੀ ਥੋੜ੍ਹਾ ਮਾਹੌਲ ਜ਼ਿਆਦਾ ਹੁੰਦਾ ਜੀ ਇੱਥੇ ਨਾਲੋਂ? ਉੱਥੇ ਜ਼ਿਆਦਾ ਮਤਲਬ ਦੁਕਾਨਾਂ ਦੁਕਾਨਾਂ ਲੱਗਦੀਆਂ, ਸ਼ੋਰ ਸ਼ਰਾਬਾ ਜ਼ਿਆਦਾ ਹੁੰਦਾ। ਇੱਥੇ ਥੋੜ੍ਹਾ ਪੀਸਫੁਲੀ ਮਨਾਈ ਜਾਂਦੀ ਹੈ, ਜੋ ਸਾਨੂੰ ਲਿਮਿਟੇਸ਼ਨਸ ਦਿੱਤੀਆਂ ਜਾਂਦੀਆਂ ਉਹਨਾਂ ਦੇ ਵਿੱਚ ਰਹਿ ਕੇ ਮਨਾਈ ਜਾਂਦੀ ਹੈ, ਪਰ ਵਧੀਆ ਲੱਗਦਾ ਇੱਥੇ ਵੀ, ਉੱਥੇ ਵੀ ਵਧੀਆ। ਕਿੰਨੇ ਸਾਲ ਹੋ ਗਏ ਇੱਥੇ ਕੈਨੇਡਾ ਦੇ ਵਿੱਚ ਦੀਵਾਲੀ ਮਨਾਉਂਦੇ ਨੂੰ? ਸਾਨੂੰ ਆਪਾਂ 8 'ਚ ਆਏ ਸੀ, ਹੁਣ ਸਾਨੂੰ ਹੋ ਗਏ ਆ ਜੀ 14 ਸਾਲ ਹੋ ਗਏ। ਹਾਂਜੀ, ਅਤੇ ਕਿਹੜੇ ਏਰੀਏ ਤੋਂ ਪੁੱਛੋ ਜੀ ਤੁਸੀਂ? ਅਸੀਂ ਡਿਸਟ੍ਰਿਕਟ ਗੁਰਦਾਸਪੁਰ। ਅਤੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਾਲਿਆਂ ਨੂੰ ਕੋਈ ਖਾਸ ਮੈਸੇਜ ਤੁਹਾਡਾ? ਨਹੀਂ, ਸਾਰੇ ਗੁਰਦਾਸਪੁਰੀਆਂ ਨੂੰ, ਈਵਨ ਸਾਰੇ ਪੰਜਾਬ ਨੂੰ, ਸਾਰੀ ਲੋਕਾਈ ਨੂੰ ਦੀਵਾਲੀ ਦੀਆਂ ਅਤੇ ਬੰਦੀ ਛੋੜ ਦੀਆਂ ਲੱਖ ਲੱਖ ਵਧਾਈਆਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਥੈਂਕ ਯੂ ਸੋ ਮਚ। ਓਕੇ ਜੀ। ਹਾਂਜੀ ਬੇਟਾ, ਹੈਪੀ ਦੀਵਾਲੀ। ਵਾਓ, ਤੁਸੀਂ ਕਿੰਨਾ ਇੰਜੋਏ ਕਰਦੇ ਦੀਵਾਲੀ ਨੂੰ? ਵਾਓ, ਆਈ ਕਮ ਟੂ ਥੀਸ ਨਾਈਟਸ। ਹਾਂ, ਸੋ ਹਾਊ ਆਰ ਯੂ ਗੋਇੰ ਟੂ ਸੈਲੀਬ੍ਰੇਟ ਦੀਵਾਲੀ ਟੁਡੇ? Good night, but tomorrow. Are you gonna do some? Are you gonna go? Where are you gonna go? This Diwali, everyone can see my Diwali. Wow! So what did you do today? This was just my mom who gave snips. Wow! She snips everything. Oh! Yeah, snips. Say happy Diwali again. Happy Diwali. Say it again. ਹੈਪੀ ਦੀਵਾਲੀ। ਵਾਓ, ਥੈਂਕ ਯੂ। ਤੁਹਾਡੀ ਅਸੀਂ ਹੁਣ ਗੱਲਬਾਤ ਕਰਵਾਉਣ ਜਾ ਰਹੇ ਹਾਂ ਕੁਲਦੀਪ ਸਿੰਘ ਜੀ ਦੇ ਨਾਲ, ਅਤੇ ਇਹ ਇਸ ਵੇਲੇ ਜੋ ਪ੍ਰਬੰਧਕ ਕਮੇਟੀ ਵੱਲੋਂ ਜੋ ਪ੍ਰਬੰਧ ਕੀਤੇ ਗਏ ਨੇ ਉਹਨਾਂ ਦੀ ਥੋੜ੍ਹੀ ਜਿਹੀ ਜਾਣਕਾਰੀ ਦੇਣਗੇ, ਕਿਉਂਕਿ ਇੱਥੇ ਗੁਰੂ ਘਰ ਦੇ ਵਿੱਚ ਜਿਵੇਂ ਕਿ ਪਿਛਲੇ 2 ਸਾਲ ਤੋਂ ਕੋਈ ਵੀ ਦੀਪਮਾਲਾ ਨਹੀਂ ਕੀਤੀ ਜਾ ਸਕੀ ਅੰਦਰ, ਜੋ ਆਊਟਸਾਈਡ ਜੋ ਸੰਗਤਾਂ ਦੇ ਲਈ ਬਹੁਤ ਖਾਸ ਪ੍ਰਬੰਧ ਕੀਤੇ ਨੇ। ਗੱਲਬਾਤ ਕਰਵਾਉਂਦੇ ਹਾਂ ਕਿ ਕੀ ਪ੍ਰਬੰਧ ਨੇ। ਸਭ ਤੋਂ ਪਹਿਲਾਂ ਜੇ ਸਾਰੇ ਜਗਤ ਨੂੰ ਬੰਦੀ ਛੋੜ ਦਿਵਸ ਦੀ ਲੱਖ ਲੱਖ ਵਧਾਈ, ਅਤੇ ਇਹ ਜਿਹੜਾ ਦੀਵਿਆਂ ਦਾ ਜਿਹੜੀ ਸ਼ਰਧਾ ਆ, ਭਾਵਨਾ ਆ ਸੰਗਤ ਦੇ ਵਿੱਚ, ਅਸੀਂ ਪਿਛਲੇ ਕੋਈ 15-20 ਸਾਲ ਤੋਂ ਇੱਥੇ ਛੋੜਾ ਜਿਹਾ ਇੰਤਜ਼ਾਮ ਕਰਦੇ ਰਹਿੰਦੇ ਸੀ। ਉਹਦਾ ਕਾਰਨ ਸੀਗਾ ਕਿ ਸੰਗਤ ਨੂੰ ਜੇ ਅਸੀਂ ਨਾ ਇਹ ਚੀਜ਼ ਬਣਾਈਏ ਤਾਂ ਬਾਹਰ ਉਹ ਮੋਮਬੱਤੀਆਂ ਨਿਸ਼ਾਨ ਸਾਹਿਬ ਦੇ ਦੁਆਲੇ ਜਾਂ ਗੁਰਦੁਆਰਾ ਸਾਹਿਬ ਦੇ ਹੋਰ ਦੁਆਲੇ ਤੇਲ ਵੀ ਵਿੱਚ ਦੀਵਿਆਂ ਦੇ ਹੁੰਦਾ ਡੁੱਲ ਵੀ ਜਾਂਦਾ, ਕੋਈ ਉਹਦੀ ਟੇਕ ਕੇਅਰ ਕਰਨੀ ਬਹੁਤ ਔਖੀ, ਅਤੇ ਬਾਅਦ ਦੇ ਵਿੱਚ ਇਨਵਾਇਰਮੈਂਟ ਅਤੇ ਉਹਦੀ ਸਫਾਈ ਜਿਹੜੀ ਆ ਉਹ ਬਹੁਤ ਔਖੀ ਸੀ। ਸੋ ਅਸੀਂ ਇਹ ਅੱਗੇ ਬਣਾਉਂਦੇ ਸੀ, ਐਤਕੀ ਜਿਹੜਾ ਕਮੇਟੀ ਦੀ ਮੀਟਿੰਗ ਹੋਈ 2 ਸਾਲ ਬਾਅਦ ਅਤੇ ਕੋਵਿਡ ਕਰਕੇ, ਅਤੇ ਮੈਂ ਰਿਕੁਐਸਟ ਕੀਤੀ ਵੀ ਆਪਾਂ ਨੂੰ ਇਹ ਵਧੀਆ ਤਰੀਕੇ ਨਾਲ ਬਣਾਉਣਾ ਚਾਹੀਦਾ, ਅਤੇ ਕਮੇਟੀ ਨੇ ਜਿਹੜੀ ਬੜਾ ਸਹਿਯੋਗ ਦਿੱਤਾ, ਅਤੇ ਅਸੀਂ ਇਹ 2-3 ਦਿਨ ਤੋਂ ਲੈ ਕੇ ਟੈਂਟ ਲਾ ਕੇ, ਅਤੇ ਤੁਸੀਂ ਦੇਖ ਹੀ ਰਹੇ ਹਾਂ ਕਿ ਜਿਹੜੀ ਸੰਗਤ ਦੀ ਸ਼ਰਧਾ ਆ ਉਹਦਾ ਮੁੱਲ ਹੀ ਕੋਈ ਨਹੀਂ, ਕਿ ਸੰਗਤ ਅੱਜ ਦਿਨ ਵੀ ਬਹੁਤ ਵਧੀਆ, ਅਤੇ ਕੱਲ੍ਹ ਤੋਂ ਹੀ ਲੱਗੀ ਹੋਈ ਹੈ, ਅੱਜ ਸਵੇਰ ਤੋਂ ਹੀ ਲੱਗੀ ਹੋਈ ਆ, ਅਤੇ ਅਸੀਂ ਬੜਾ ਪਿਆਰ ਦੇ ਸਤਿਕਾਰ ਦੇ ਨਾਲ ਸੰਗਤ ਨੂੰ ਜੀ ਆਇਆਂ ਆਖਦੇ ਹਾਂ ਕਿ ਆਪਣੀ ਸ਼ਰਧਾ ਦੇ ਵਿੱਚ ਹਿੱਸਾ ਪਾਓ, ਅਤੇ ਛੋਟੇ ਛੋਟੇ ਬੱਚੇ ਆਣ ਕੇ ਉਹ ਗੱਲਾਂ ਵੀ ਪੁੱਛਦੇ ਨੇ,
ते उन्हां नूं पिछे बैकग्राउंड अपना कल्चर भी चेते आउंदा। सो मैं तां सब नूं इह कहूँगा कि आओ इस जगह ते आओ, ना कि आले दुआले दीवा ना जगाओ, ते क्योंकि यह प्रबंध जिहड़ा बाकी गुरद्वारा दा मैनूं पता नहीं, असीं तां इत्थे बहुत मनों ते कर रहे हां ते संगत दीआं भावनावां नूं समझ के। सो इन्हां लफ्ज़ां दे नाल मैं फिर जी आया आखदा सारी संगत नूं ते आओ प्यार ते सत्कार लाओ ते दिओ। वाहेगुरू जी का खालसा, वाहेगुरू जी फतेह। ओके फिर तुहानूं साडे वल्लों ते साडे चैनल वल्लों हैप्पी दिवाली जी। इत्थे दी दिवाली ते उत्थे दी दिवाली च की फर्क है? इंडिया दी दिवाली च उत्थे सारे अपने घर दे हुंदे आ, इत्थे वी ते नाल खड़े ने सारे। नहीं मतलब ਇਹ ਤਾਂ ਮੇਰੇ ਮਾਸੀ ਜੀ ਆ। ਤੇ ਫਿਰ ਮਾਸੀ ਵੀ ਤਾਂ ਮਾਂ ਤੇ ਜੀ ਕਾਫੀ ਫਰਕ ਹੈ। ਬਿਲਕੁਲ ਮਾਸੀ ਅੱਗੇ ਵੀ ਮਾਂ ਲੱਗਦਾ ਪਰ ਮਾਂ ਮਾਂ ਹੀ ਹੁੰਦੀ ਆ। ਐਸਾ ਨਹੀਂ ਹੈਗਾ। ਚੌਥੀ ਦੀਵਾਲੀ ਜਦ ਚਾਰ ਸਾਲ ਪਹਿਲਾਂ ਮਨਾਈ ਸੀ ਤੇ ਅੱਜ ਸਾਲ ਵਾਲੀ ਦੀਵਾਲੀ ਚ ਕੀ ਫਰਕ ਹੈ? ਇਸ ਵਾਰ ਰੌਲਾ ਰੱਪਾ ਨੀ ਸ਼ਾਂਤ ਹੋ ਗਏ ਆ, ਪਹਿਲਾਂ ਉੱਥੇ ਰੌਲਾ ਰੱਪਾ ਪਾਈਦਾ ਸੀ ਬਾਬਾ। ਹਾਂ ਸ਼ੁਰੂ ਤੋਂ ਇਹ ਵਾਲੇ। ਤੁਸੀਂ ਕੀ ਕਹਿਣਾ ਚਾਹੁੰਦੇ? ਮੈਂ ਕਹਿੰਦੀ ਹਾਂ ਵੀ ਚਲੋ ਜਿੱਥੇ ਪਰਮਾਤਮਾ ਆਪਣੇ ਦਿਲ ਦੇ ਵਿੱਚ ਗਾਏ, ਠੀਕ ਹੈ, ਉੱਥੇ ਵੀ ਸੇਮ ਆ ਅਤੇ ਇੱਥੇ ਵੀ ਸੇਮ ਆ, ਇੱਥੇ ਵੀ ਸੰਗਤ ਆ ਅਤੇ ਉੱਥੇ ਵੀ ਸੰਗਤ ਆ, ਵੇਖੋ ਤਾਂ ਸਭ ਕੁਛ ਆ, ਮੰਨੋ ਸਭ ਕੁਛ, ਨਾ ਮੰਨੋ ਕੁਛ ਵੀ ਨਹੀਂ। ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਹੈਪੀ ਦੀਵਾਲੀ। ਓਕੇ, ਤਾਂ ਅਸੀਂ ਕਿੰਨੇ ਸਾਲ ਪਹਿਲਾਂ ਇੱਥੇ ਆਏ? 3 years back। ਅਤੇ ਕੀ ਡਿਫਰੈਂਸ ਲੱਗਿਆ ਇੱਥੋਂ ਦੀ ਅਤੇ ਉੱਥੇ ਦੀ ਦੀਵਾਲੀ 'ਚ ਤੁਹਾਨੂੰ? ਲਾਈਕ ਇੱਥੇ ਦੀ ਦੀਵਾਲੀਆਂ ਕੰਮਾਂ 'ਤੇ ਨਿਕਲ ਜਾਂਦੀਆਂ। ਠੀਕ ਹੈ ਜੀ। ਬੈਕ ਹੋਮ ਕਿਹੜਾ ਤੁਹਾਡਾ ਜੀ? ਅੰਮ੍ਰਿਤਸਰ। ਅਤੇ ਅੰਮ੍ਰਿਤਸਰ ਦੇ ਵਾਸੀਆਂ ਲਈ ਜਾਂ ਆਪਣੇ ਭੈਣਾਂ ਭਰਾਵਾਂ ਲਈ, ਦੋਸਤਾਂ ਲਈ ਕੋਈ ਖਾਸ ਮੈਸੇਜ ਤੁਹਾਡਾ? ਇਹੀ ਮੈਸੇਜ ਕਿ ਅਗਲੀ ਦੀਵਾਲੀ ਬਾਰੇ ਸੋਚੋ ਅਤੇ ਵਧੀਆ ਆਵਲੀ ਮਨਾਓ, ਇਹ ਨਾ ਹੋਵੇ ਵੀ ਇਸ ਵਾਰੀ ਸਾਰਾ ਕੁਝ ਪੁੱਠੇ ਸਿੱਧੇ ਕੰਮ ਕਰਕੇ ਅਗਲੀ ਮਾੜੀ ਮੈਮਰੀ ਜੋੜ ਲਓ, ਵਧੀਆ ਮੈਮਰੀ ਜੋੜੋ ਅਤੇ ਅਗਲੀ ਦੀਵਾਲੀ ਵਧੀਆ ਮਨਾਓ। ਹਾਂਜੀ ਇਹੀ ਮੈਸੇਜ, ਖੁਸ਼ ਰਹਿਣ, ਬਸ ਪਰਮਾਤਮਾ ਨਾਲ ਜੁੜੇ ਰਹਿਣ।